बिस्मिल्लाहिर्रहमानिर्रहीम। अस्सलाम वालेकुम, मैं हम शकील यूट्यूब चैनल एम शकील बलोच। उम्मीद है कि दोस्तों सारे ख्याल खरीद दोस्तों अल्लाह के करम नाल दे फजल नाल दा विला करन है शुरू। अद्दा विला बड़ा ही मज़ेदार बड़ा ही इंटरेस्टिंग हिमाल है। तो जिन्ना तक हाली तक चैनल को सब्सक्राइब नहीं किया जल्दी सब्सक्राइब करके उन्होंने वाला करें अद्दा मज़ेदार विलाग शुरू। अज मकान में ठंड बुरी लगती पे यार, पता नहीं सर्दियाँ कहीं खत्म नहीं सन। तो मेरे को कमेंट लाजमी लिखा है डिसाइड के सर्दियों को बगैर चके जाने बचने पेन, क्योंकि इतने कर यार बड़ी ठंड पौनी पी है, बड़ी ठंड पौनी पी है। इतना एक ठंड है ना जानी कोई जन दहा के नहीं, उन्होंने मोटरसाइकिल चली बड़े हाथी पे पता लगता जिम्मे हाथ हाथ होता बर्फ ही पी हो निरी बर्फ। तो फैन जिला समय कम से जल्द सीधा मिलते हैं कम से उत्ते। तो फैन जिला कम ने पहुंच गया, कम कित करे हैं शुरू, कम करने पे हैं मशीन दाली चली खड़ी है। साड़ा कम वो पुराना है जरा ही पिया है जो ना यो कम वाल मिल गए। ये चंगे भले ही नहीं है पीस बच्चे बना लिए करने एक करते तो भला साड़ा काम वो पुराना है जरा ही पिया है जो ना यो काम वाल मिल गए। ये चंगे भले ही नहीं है पीस बच्चे बना लिए करने एक करते तो भला एक करके भला वो काम करना है जरा ही पहले साड़ा एक काम मुकम्मल देसी तो भला वो काम करे से जरा करने से पहले पहले खत्म करके ना मिल दिया इंशाल्लाह नाश्ते बिच। तो फैन जरा सारे नमाज का टाइम देखिए साउंड पढ़ने नमाज ये तो रहते पे इतनी सर्दी बिच पखा हो यार काम करने ना बड़ी गर्मी थी गई बड़ी गर्मी खुजली थी मन पाया गई काम करने ना खुजली थी मन पाया गई है मतलब मगर तेरी पखा चला दे तेरी सही काट गई ना सही करते भला नमाज पढ़ते भला करने काम शुरू। और फैन जनाब असा करने पे नमाज का मजू नमाज का वजू करके पढ़ते हैं नमाज नमाज पढ़ के भला शुरू करे यहाँ सारा कम है ना इस तो आगे थाली रहा है मैं आगे सही हाजिर हुक्म करो हुक्म दी तामीर करो ए वाला मैं कोई थी छोड़ दीते मैं मगर चलो सही तू बाद ते करे सा पहले मैं करेंदा जरा दूजा काम है दूजा काम हूँ करना पिया मैं खाना वाला घर घर तो मेरी बात मत बजे खड़ी है ये भी कितने मी हाली ये बच्चे पेन चंगे भले पीस हाली बच्चे लाते हैं इन्हें को करना है कर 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 तो मेरी मत बजे खड़ी है फैन जनाब मैं नमाज का वजू करता है लेते पे मुसल्ले जा नमाज उतर आ चुके हैं मैं नमाज पढ़ना मैं नमाज पढ़ के मिल रहे हैं इंशाल्लाह नमाज तो बाद यार तू सामी नमाज पढ़ा करो यार कितने में मेरे व्यूअर कोशिश किया करो नमाज पढ़ने की एक नमाज पढ़ के दा करो ऐसा ऐसा वाला तुम्हारे तुम्हारा दिल जरा साफ थी ना ऐसा ऐसा वाला तुम्हारी यानी कि वो बदती वैसी नमाज पढ़ाने की ख्वाहिश बदती वैसी फल तुम दो नमाजा कर दो त्रै कर दो चार कर दो ऐसा ऐसा पांच थी वैसे यार नमाज पढ़िया करो नमाज उस बिया कि शह जी सको अल्लाह सी अगू खराने साड़ी मदद करे सी सदका दिता करो नमाज पढ़िया करो जिन्हें तू गरीब की मदद करे सो हाथ का दिता इतना भी कम हो सी दुनिया भाई आखरत भी कम हो सी लिहाजा सदका ही कटिया करो तो नमाज ही लाजमी पढ़िया करो कुरान मजीद भी लाजमी पढ़िया करो यार इतनी टाइम तो कहीं नहीं लगता हूँ ना बड़ी जोर मार टाइम लग पे कोई फजर वाली नमाज लग पे कोई भी तो पंजी मिनट लग पा उसे बड़ी जोर मार जूहर वाली नमाज अद्धा घंटा असर वाली बच्चे भी मिनट
ਦੀਵਾਰ ਜਿਹਨੂੰ ਤੁਸੀਂ ਸਿਰਫ ਘੰਟਾ ਨਹੀਂ ਮੈਂ ਕਰ ਸਕਦਾ ਘੰਟਾ ਨਮਾਜ਼ ਵਾਸਤੇ ਜਾਂ ਨਮਾਜ਼ ਵਾਸਤੇ ਸਿਰਫ ਤੁਸੀਂ ਘੰਟਾ ਕੱਢੋ ਸੋ ਇੱਥੇ ਹੀ ਕਾਮਯਾਬ ਦੀ ਜੋ ਆਖਰਾ ਦੀ ਕਾਮਯਾਬ ਦੀ ਜੋ ਜਿਹੜੇ ਅੱਲਾਹ ਦੀ ਥੀ ਵੀ ਸੀ ਨਾ ਜਿਹੜੇ ਅੱਲਾਹ ਤੁਹਾਡਾ ਦੀ ਹਰ ਸ਼ੈ ਤੁਹਾਡੀ ਥੀ ਵੀ ਸੀ ਜਾਂ ਤਾਂ ਕੋਸ਼ਿਸ਼ ਕੀਤਾ ਕਰੋ ਨਮਾਜ਼ ਪੜ੍ਹਨ ਦੀ ਨਮਾਜ਼ ਲਾਜ਼ਮੀ ਪੜ੍ਹਿਆ ਕਰੋ ਨਮਾਜ਼ ਲਾਜ਼ਮੀ ਪੜ੍ਹਨੀ ਹੈ ਇੱਕ ਨਮਾਜ਼ ਪੜ੍ਹਿਆ ਕਰੋ ਇੱਕ ਇਸ ਤੋਂ ਤੁਹਾਡੇ ਦਿਲ ਚਾਹਤੇ ਦੀ ਯਾਰ ਸਾਨੂੰ ਦੋ ਨਮਾਜ਼ਾਂ ਕਰ ਗਏ ਨੂੰ ਤ੍ਰੈ ਕਰ ਗਏ ਨੂੰ ਚਾਰ ਕਰ ਗਏ ਨੂੰ ਪੰਜ ਕਰ ਗਏ ਨੂੰ ਨਮਾਜ਼ ਲਾਜ਼ਮੀ ਪੜ੍ਹਿਆ ਕਰੋ ਨਮਾਜ਼ ਪੜ੍ਹ ਕੇ ਨੂੰ ਨਮਾਜ਼ ਤੋਂ ਬਾਅਦ ਵਾਲਾ ਮਿਲਦੇ ਹਾਂ ਅਤੇ ਫੈਨੀ ਜਨਾਬ ਅਸਾਂ ਕੰਮ ਤੋਂ ਛੁੱਟੀ ਕਰਕੇ ਵਾਪਸੀ ਮੈਨੇ ਪਿਆ ਮਕਾਨ 'ਤੇ ਅੱਜ ਪੈਦਲ ਮੈਨੇ ਪਿਆ ਤੋਂ ਘੁੰਮ ਕੁਝ ਵਿੱਚ ਸੀਨ ਦੇ ਗਿਆ ਸਾਂ ਅਤੇ ਵਾਲਾ ਜੁਲਦ ਮਿਲ ਤੋਂ ਸਿੱਧਾ ਮਕਾਨ 'ਤੇ ਉੱਤੇ ਫਿਲਹਾਲ ਮੈਂ ਉੱਦਾਂ ਗਲੀਆਂ ਦੇ ਵਿੱਚ ਮੈਂ ਰੋਡ ਤੋਂ ਨਿਕਲ ਵਾਂ ਰੋਡ ਤੋਂ ਮਤਲਬ ਕੁਛ ਸੀਨ ਨਹੀਂ ਕਹਿੰਦਾ ਇੱਥੇ ਅਗਰ ਕਿਵੇਂ ਸਿਸਟਮ ਹੈ ਅਤੇ ਕਿਵੇਂ ਸਾਰਾ ਕੁਝ ਇਹ ਸਾਡੇ ਕੁਝ ਰੋਡ ਦਾ ਸੀਨ ਮੈਂ ਹੁਣ ਰੋਡ 'ਤੇ ਉੱਦਾਂ ਪੈਦਲ ਰਸਕੇ ਦਿੰਦਾ ਪਿਆ ਮੇਰੇ ਰਸਕੇ ਤੋਂ ਲਹਿ ਗਿਆ ਹੁਣ ਉਹ ਪੈਦਲ ਤੁਰਦਾ ਕਹਿੰਦਾ ਪਿਆ ਹੁਣ ਹੈਂਡ ਫਰੀ ਖੇਲਣੀ ਹੈ ਮੈਂ ਹੈਂਡ ਫਰੀ ਦਾ ਪਤਾ ਕਰਨਾ ਇਹ ਤੂੰ ਹੈਂਡ ਫਰੀ ਮਿਲ ਜੇ ਕਹਿੰਦਾ ਕਿਉਂਕਿ ਹੈਂਡ ਫਰੀ ਯਾਰ ਜ਼ਰੂਰੀ ਹੈ ਐਡਿਟਿੰਗ ਵਾਸਤੇ ਨਾ ਮੇਰੇ ਕੋਲ ਹੈਂਡ ਫਰੀ ਬੜੀ ਕੰਮ ਆਉਂਦੀ ਹੈ ਮੈਨੂੰ ਪਤਾ ਕਰਨਾ ਹੈਂਡ ਫਰੀ ਮਿਲ ਜੇ ਤੂੰ ਕਰ ਕਹਿੰਦਾ ਹੈਂਡ ਫਰੀ ਤਕਰੀਬਨ ਮੈਂ ਦੋ ਤਰ੍ਹਾਂ ਜਗ੍ਹਾ ਤੋਂ ਪਤਾ ਕੀਤਾ ਮੈਂ ਜਿਵੇਂ ਦੇਖ ਲਿਆ ਡੇਢ ਸੌ ਢਾਈ ਸੌ ਡੇਢ ਸੌ ਇੱਕ ਸੌ ਡੇਢ ਸੌ ਇੱਕ ਸੌ ਡੇਢ ਸੌ ਇੱਕ ਸੌ ਇਹਨਾਂ ਗੱਲ ਤਲੇ ਕੋਈ ਨਹੀਂ ਆਇਆ ਲਾਗੇ ਇੱਕ ਇਹ ਯਾਨੀ ਕਿ ਸਕਰੈਪ ਪਈ ਆਉਂਦੀ ਇੱਕ ਯਾਨੀ ਕਿ ਯੂਜ਼ ਵਿੱਚ ਪਈ ਆਉਂਦੇ ਹੈਂਡ ਫਰੀ ਆ ਜਿਹਦੇ ਕੋਲ ਜੱਗੀਆਂ ਡੇਢ ਸੌ ਇੱਕ ਸੌ ਡੇਢ ਸੌ ਇੱਕ ਸੌ ਜਿਹੜਾ ਸੌ ਇੱਕ ਸੌ ਇਹਦੇ ਕੋਲ ਤਲੇ ਕੋਈ ਨਹੀਂ ਆਇਆ ਪਹਿਲਾਂ ਜਿੱਦਾਂ ਮਿਲ ਵੀ ਹਨ ਤਕਰੀਬਨ ਤੁਸੀਂ ਆਪ ਸਕਦੇ ਪਏ ਪੰਜਾਹ ਰੁਪਏ ਦੀ ਸੱਠ ਰੁਪਏ ਦੀ ਇਹਦੇ ਹੀ ਮਿਲ ਜਾਣ ਪਹਿਲੇ ਹੁਣ ਤਾਂ ਇਹਨਾਂ ਕੋਲ ਤਲੇ ਗੁੱਲਾ ਹੁੰਦਾ ਹੀ ਨਹੀਂ ਪਿਆ ਤੁਹਾਡੇ ਤਾਂ ਮੇਰਾ ਥੋੜ੍ਹ ਰੱਤੇ ਲਾਲ ਦੇਖ ਲੈਣ ਮੂੜ ਚੰਗਾ ਜਿਹਾ ਰੱਤਾ ਲਾਲ ਜਿਹਾ ਖੜਾ ਕੌਣ ਸੋਚਾਉਂਦੇ ਪਿਆ ਉਸ ਵੀ ਕਿਆ ਚੱਕਰ ਹੈ ਯਾਰ ਮਾੜਾ ਹਲਕਾ ਹੁਣ ਮੈਂ ਦਰਦ ਹੈ ਪਾਨ ਖਾਂਦਾ ਰਹਿੰਦਾ ਨਾ ਮਾੜਾ ਮੋਟਾ ਹਲਕਾ ਵਾਲਾ ਮੂੰਹ ਦਰਦ ਕਰਨਾ ਪਿਆ ਜੀ ਕੱਲ੍ਹ ਮੈਂ ਕੇ ਪਾਨ ਖਾ ਕੇ ਸਹੀ ਥੀ ਵੈਸੇ ਇਤਨਾ ਦਰਦ ਹੁਣ ਮੈਂ ਇਤਨਾ ਤੁਹਾਨੂੰ ਮੈਂ ਕਿਆ ਦੱਸਾਵਾਂ ਯਾਰ ਤੁਹਾਡੇ ਕੋਲ ਕੋਈ ਟੋਨਾ ਹੋਵੇ ਜਾਂ ਕੋਈ ਪੀਰ ਵਗੈਰਾ ਪੀਰ ਦਾ ਨੰਬਰ ਹੋਵੇ ਜਾਂ ਕੋਈ ਭੋਪੇ ਦਾ ਨੰਬਰ ਹੋਵੇ ਕਮੈਂਟ ਵਿੱਚ ਲਾਜ਼ਮੀ ਸ਼ੇਅਰ ਕਰ ਛੋੜੇ ਦੋ ਹਫ਼ਤੇ ਬਾਅਦ ਤਰੇ ਦਿਨ ਬਾਅਦ ਚਾਰ ਦਿਨ ਬਾਅਦ ਹਰ ਮੈਂ ਆਟੋਮੈਟਿਕ ਦਰਦ ਹੀ ਮਨ ਪੈ ਪੈਂਦਾ ਪਤਾ ਨਹੀਂ ਕਿਆ ਵਜ੍ਹਾ ਹੈ ਪਾਨ ਖਾਵਾਂ ਵੱਲ ਹਫ਼ਤਾ ਸਹੀ ਵਧਾ ਰਿਹਾ ਸੀ ਵੱਲ ਹਫ਼ਤੇ ਬਾਅਦ ਮੈਂ ਨਵਾਂ ਸਮਾਂ ਇਹਦੇ ਕਿ ਇਤਨਾ ਦਰਦ ਹੁੰਦਾ ਰੋਟੀ ਨਹੀਂ ਖਵੇਂਦੀ ਮੇਰੇ ਕੋਲ ਕੱਲ੍ਹ ਜੁੰਮਾ ਹੈ ਨਾ ਇਹਦਾ ਵਾਸਤੇ ਅੱਜ ਪੈਦਲ ਵੰਧਣਾ ਪਿਆ ਕੰਮ ਤੋਂ ਪੈਦਲ ਵੰਧਣਾ ਪਿਆ ਅੱਜ ਅੱਧਾ ਸਫ਼ਰ ਨਬੇਰੀ ਵੱਧ ਮੰਗਾਇਆ ਅੱਧਾ ਸਫ਼ਰ ਗੁਰਾਉਂਦਾ ਪਿਆ ਨਵੇਂ ਪਾਕਿਸਤਾਨ ਨੂੰ ਸਾਡਾ ਸਲਾਮ ਹੈ ਇਮਰਾਨ ਖਾਨ ਨੂੰ ਸਲਾਮ ਹੈ ਸਾਡਾ ਯਕੀਨ ਕਰੋ ਭਾਵੇਂ ਨਾ ਕਰੋ ਨਵਾਜ਼ ਸ਼ਰੀਫ ਹਕੂਮਤ ਅਸਾਂ 20 ਰੁਪਏ ਦੀ 30 ਰੁਪਏ ਦੀ ਹੈਂਡ ਫਰੀ ਗਿੰਦਰ ਰਹਿ ਗਏ ਤੇ ਯੂਜ਼ ਵਿੱਚ ਬੜੀ ਅੱਛੀ ਵਾਲੀ ਹੈਂਡ ਫਰੀ ਹੁੰਦੀ ਹੈ ਬੜੀ ਅੱਛੀ ਕੰਡੀਸ਼ਨ ਹੁੰਦੀ ਹੈ ਹੁਣ 100-150 ਕਿਲੋ ਤੱਲੇ ਹੱਥ ਨਹੀਂ ਰੱਖਣ ਇਹਨਾਂ ਦੇ ਇਮਰਾਨ ਖਾਨ ਤੇ ਕੋਈ ਸਾਡਾ ਸਲਾਮ ਹੈ ਜ਼ਿਮੀਂਦਾਰ ਜਿੱਥੇ ਰਹਿ ਗਏ ਗਰੀਬ ਜਿੱਥੇ ਰਹਿ ਗਏ ਜ਼ਿਮੀਂਦਾਰ ਹੀ ਰੁੱਲ ਗਏ ਹੁਣ ਨੌਕਰੀਆਂ ਦੇ ਸ਼ੋਅ ਦੇ ਅੰਜ ਪਰੇਸ਼ਾਨ ਹਨ ਚਲੋ ਸਾਡਾ ਤਾਂ ਰੋਜ਼ਗਾਰ ਹੈ ਪਿਆ ਮੈਨੂੰ ਤਾਂ ਕੰਮ ਛੁਟਕੇ ਲੈਂਦਾ ਸੀ ਮੇਰੀ ਕੰਮ ਦਾ ਅੱਠ ਘੰਟੇ ਡਿਪਟੀ ਹੈ ਜਰਾ ਤੂੰ ਘੰਟਾ ਡੇਢ ਘੰਟਾ ਓਵਰ ਲਾ ਦਿੰਦਾ ਮੇਰੇ ਕੋਲ ਓਵਰ ਟਾਈਮ ਦੇ ਪੈਸੇ ਦਿੰਦਾ ਉਸਤਾਦ ਮੈਂ ਮੈਂ ਕਹਿੰਦੀ ਲਾ ਦਿੰਦਾ ਅੱਜ ਵੀ ਉਸਤਾਦ ਨੇ ਬੜਾ ਲੇਟ ਕਰਵਾ ਛੋੜਿਆ ਮੇਰੇ ਕੋਲ ਬੜਾ ਲੇਟ ਕਰਵਾ ਛੋੜਿਆ ਪਤਾ ਇਤਨੀ ਲੇਟ ਮੈਂ ਕਹਿੰਦੀ ਦਿੰਦਾ ਜਿਤਨੀ ਹੱਥ ਹੀ ਗਿਆ ਮੈਂ 5:20 ਦਾ ਕੰਮ 'ਚ ਬੈਠਾ ਮੈਂ ਕਿਹਾ ਉਸਤਾਦ ਜੀ ਕੱਲ੍ਹ ਜੂੰ ਮੈਂ ਕੋਈ ਰੋਕੜਾ ਛੋਕੜਾ ਦਿਓ ਸਾਗੋਂ ਉਸਤਾਦ 100 ਰੁਪਏ ਕਰ ਦੇ ਦਿੱਤੇ ਸਾਂਗੇ ਸਾ ਇਹ ਖਿੰਦ ਪੁੱਤਰ ਮੈਂ ਕਿਹਾ ਇਹਦੇ ਨਾਲ ਤਾਂ ਮੇਰੀ
ਇਹਨੂੰ ਵਿਹਣੇ ਵਿਹਣੇ ਮੇਰਾ 100 ਰੁਪਏ ਮੇਰਾ ਖਤਮ ਨਹੀਂ ਹੋਏ ਸੀ। ਮੈਂ ਕਿਹਾ 100 ਰੁਪਏ ਦਾ ਮੇਰਾ ਕਿਰਾਇਆ ਲੱਗ ਗਿਆ ਸੀ ਵਿਹਣੇ ਵਿਹਣੇ ਦਾ। ਮੈਂ ਕਿਹਾ ਸਾਜੀ ਕੁਝ ਯੋ ਕਰੋ, ਸਾਡੇ ਉੱਤੇ ਰਹਿਮ ਕਰੋ, ਔਖੇ ਹਾਲਾਤ ਆਏ ਪਏ ਹਨ, ਕੁਝ ਸਾਡੇ ਉੱਤੇ ਕੁਰਬ ਕਰੋ। ਅੱਜ ਲੋ ਸਾਹ ਚੌਕੇ ਮਨ ਮੈਂ ਉਸਤਾਦ ਜੀ 1000 ਰੁਪਏ ਤੋਂ ਜੋ ਕੇ ਮਸਕਾ ਹਾਂ ਪੈਕੇਜ ਲਾਉਣੇ, ਮੈਂ ਪੈਕੇਜ ਦੇ ਯਾਰ ਲਾਜ਼ਮੀ ਲਾਉਣਾ ਪੋਸੀ, ਕਿਉਂਕਿ ਵੀਡੀਓ ਅਪਲੋਡ ਕਰਨੀ ਪੈਂਦੀ ਹੈ ਸਾਲੇ ਲੈਂਦਾ ਜੀ। ਵੋ ਨਾ ਲੈਪਟਾਪ ਹੈ ਨਾ ਕੰਪਿਊਟਰ ਹੈ, ਕੰਪਿਊਟਰ ਪਿਆ ਤਾਂ ਸਿਰਫ ਉਹ ਬੰਦਾ ਉਹਨਾਂ ਦੀ ਵੀਡੀਓ ਐਡਿਟ ਕਰਨ ਦੇ, ਵੀਡੀਓ ਬਣਾਉਂਦਾ ਵੀ ਮੈਂ ਮੋਬਾਈਲ 'ਤੇ, ਅਪਲੋਡ ਵੀ ਮੋਬਾਈਲ ਦੇ ਉੱਤੇ ਕਰਨਾ। ਅਗਰ ਯਾਰ ਕਈ ਬਾਈ ਕੋਈ ਸਮਾਂ ਨਾ ਆਉਂਦੀ ਪਈ ਹੋਵੇ ਵੀਡੀਓ ਕਿੱਥੋਂ ਐਡਿਟ ਕਰੋ, ਅਸਾਂ ਐਡਿਟ ਕਰੋ ਜਾਂ ਅਪਲੋਡ ਕਰੋ, ਅਪਲੋਡ ਦਾ ਹਰ ਕਿਉਂਕਿ ਪਤਾ ਹੋ ਸੀ ਟਾਈਟਲ ਥੰਮ ਲੈਮ ਥੰਮ ਮੇਲ ਅਤੇ ਆਪਣੀ ਡਿਸਕ੍ਰਿਪਸ਼ਨ ਵਿੱਚ 3 ਲਫ਼ਜ਼ ਲਾਜ਼ਮੀ ਲਿਖਿਆ ਕਰੋ, ਮਤਲਬ ਤੁਹਾਡੀ ਵੀਡੀਓ ਵਾਚ ਹੀ ਜ਼ਿਆਦਾ ਯੂਜ਼ ਦੀ ਹੋਵੇ, ਤੁਹਾਨੂੰ ਵਿਊਜ਼ ਵੀ ਜ਼ਿਆਦਾ ਮਿਲ ਸਕਣ, ਵਾਚ ਹੀ ਜ਼ਿਆਦਾ ਦੀ ਸੀ, ਅੱਲਾਹ ਦੇ ਹੁਕਮ ਨਾਲ ਸਬਸਕ੍ਰਾਈਬ ਵੀ ਤੀ ਸਨ। ਅਗਰ ਤੁਸੀਂ ਵੀਡੀਓ ਸੋਚਦੇ ਪਏ ਵੀ ਕਿਹੜੀ ਐਪ ਚੰਗੀ ਹੈ ਸਾਡੇ ਵਾਸਤੇ, ਕਿਹੜੀ ਯਾਰ ਕੱਪ ਕੱਟ ਐਪ ਹੈ, ਉਹਨਾਂ ਉੱਤੇ ਬੜੀ ਬਿਹਤਰੀਨ ਵੀਡੀਓ ਐਡਿਟ ਥੀ, ਬੜੀ ਬਿਹਤਰੀਨ। ਇਨਸ਼ਾਅੱਲਾ ਕਿਵੇਂ ਤੁਹਾਨੂੰ ਮੈਂ ਫਰਕ ਟਾਈਮ ਮਤਲਬ ਦੱਸਿਆ ਸਾਂ ਵੀ ਕਿਵੇਂ ਕੱਪਕਾਟ ਉੱਤੇ ਪਲੇ ਸਟੋਰ ਖੋਲ੍ਹਦੇ ਨਾ ਸ਼ਰਤ ਮੈਨੂੰ ਦੋ ਤਾਂ ਕਿ ਕੱਪਕਾਟ CUPCAT ਉਹ ਤੁਸੀਂ ਐਪ ਡਾਊਨਲੋਡ ਕਰ ਗਿਣ ਜਾਓ, ਉਹ ਖੋਲ੍ਹਦੇ ਬੜੀ ਬਿਹਤਰੀਨ ਉਹਨਾਂ ਦੀ ਵੀਡੀਓ ਐਡਿਟ ਥੀ, ਬੜੀ ਬਿਹਤਰੀਨ। ਕੋਈ ਟੈਨਸ਼ਨ ਕਿ ਆਵਾਜ਼ ਉਹ ਜਿਤਨੀ ਮਰਜ਼ੀ ਰੱਖੋ ਰੱਖ ਸਕਦੇ ਵੇ, ਉਹਨਾਂ ਤੋਂ ਕੋਈ ਟੈਨਸ਼ਨ ਕਹਿੰਦੇ ਸੀ ਨਹੀਂ। ਅਤੇ ਹੁਣ ਜੋ ਸਿੱਧਾ ਮਿਲਦੇ ਹਾਂ ਮਕਾਨ 'ਤੇ ਯਾਰ, ਅਗਰ ਕੋਈ ਬਈ ਨਵਾਂ ਯੂਟਿਊਬ ਚੈਨਲ ਬਰੇਕ ਵਧਾ ਵੀਡੀਓ ਐਡਿਟ ਕਰਨ ਦਾ ਕੋਈ ਸਹੀ ਤਰੀਕਾ ਨਹੀਂ ਹੁੰਦਾ ਪਿਆ, ਕੱਪਕਾਟ ਅਗਰ ਤੁਹਾਡੇ ਕੋਲ ਕੰਪਿਊਟਰ ਜਾਂ ਲੈਪਟਾਪ ਹੈ, ਉਹਨਾਂ ਤੋਂ ਫਲਮੋਰਾ ਸੱਤ ਮਿੰਟ ਸੋ ਨਾ ਫਰਮੋਲਾ ਐਡਿਟ ਐਪ ਜਾਂ ਖਾਲੀ ਫਰਮੋਲਾ ਲਿਖ ਲਓ ਆਪ ਐਪ ਆਪ ਇਸੇ ਲੈਪਟਾਪ ਜਾਂ ਕੰਪਿਊਟਰ ਤੁਸੀਂ ਉੱਥੋਂ ਡਾਊਨਲੋਡ ਕਰ ਗਏ ਸੋ। ਅਗਰ ਤੁਹਾਡੇ ਕੋਲ ਮੋਬਾਈਲ ਹੈ ਯਾਰ ਕੱਪਕਾਟ, ਇਤਨੀ ਵੱਡੀ MB ਕਹਿੰਦੀ ਖਾਂਦੀ ਤਕਰੀਬਨ ਕੋਈ ਹੈ 20 MB ਦੀ ਕਹਿੰਦਾ ਉਸ ਕੱਪਕਾਟ ਡਾਊਨਲੋਡ ਕਰ ਕਹਿੰਦਾ, ਬਿਲਕੁਲ ਬਿਹਤਰੀਨ ਵੀਡੀਓ ਟਿਕਣ ਦੀ, ਬਿਲਕੁਲ ਬਿਹਤਰੀਨ। ਅਤੇ ਹੁਣ ਜਦੋਂ ਮਿਲਦੇ ਹਾਂ ਸਿੱਧਾ ਮਕਾਨ ਦੇ ਉੱਤੇ, ਮੇਰੇ ਮਕਾਨ ਦਾ ਸਫ਼ਰ ਤਕਰੀਬਨ ਬੱਚਾ ਪਿਆ ਹੋ ਸੀ ਕੋਈ, ਅੱਜ ਪੈਦਲ ਵਧਾ ਨਾ 10 ਮਿੰਟ ਤਾਂ ਪੱਕੀ ਗੱਲ ਲੱਗ ਪਏ ਸਨ ਮੇਰੇ ਕੋਲ ਮਹੀਨੇ। ਹੁਣ ਜਦੋਂ ਸਿੱਧਾ ਮਿਲਦੇ ਹਾਂ ਮਕਾਨ ਦੇ, ਮਕਾਨ ਦੇ ਮੰਦਰ ਛੋਰ ਕਿਆ ਕਰਨਾ ਪੈਣਾ, ਅੱਜ ਕਿਹੜੇ ਨਵੇਂ ਪਾਰਟ ਪੰਗੇ ਛੇਰੀ ਪੈਣ। ਫਾਈਨਲ ਜਨਾਬ ਮੈਂ ਮਕਾਨ ਦੇ ਪਹੁੰਚ ਚੁੱਕਿਆ, ਜਿਉਂ ਹੀ ਮਕਾਨ ਦੇ ਪੁੱਜਾ ਕੋਈ ਉਸਤਾਦ TV ਵਿੱਚ ਮਸਰੂਫ ਹੈ ਤਾਂ ਕੋਈ ਕਿੱਤਾਂ ਦਾ ਕੋਈ ਕਿੱਤਾਂ, ਚੰਗੇ ਲੱਗੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਕੇ ਨਾ ਵਾਲਾ ਮਿਲ ਜੋ ਇਨਸ਼ਾਅੱਲਾ ਨਵੀਂ ਵੀਡੀਓ ਨਾਲ, ਤਬ ਤੱਕ ਕੇ ਲਈ ਖੁਦਾ ਹਾਫਿਜ਼।